ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ, ਤੁਹਾਡਾ ਨਾਂ ਕੀ ਆਂਟੀ ਜੀ? ਪਰਮਜੀਤ ਹੈ ਜੀ। ਓਕੇ, ਤੇ ਤੁਹਾਡਾ ਜਨਮ ਕਿੱਥੇ ਤੇ ਕਦੋਂ ਹੋਇਆ ਸੀ? ਮੇਰਾ ਜਨਮ ਜੀ ਇੰਡੀਆ ਦਾ ਆ। ਓਕੇ, ਕਿਹੜੇ? ਸੋ ਖਾਲਸਾ ਤੇ ਜਲੰਧਰ ਡਿਸਟ੍ਰਿਕਟ ਦੇ ਵਿੱਚ ਹੈਗਾ। ਤੇ ਸੌਰੀ ਮੇਰੀ ਹੈਗੀ ਆ ਪਿੰਡ। ਓਕੇ। ਹਾਂਜੀ। ਹਾਂਜੀ, ਤੇ ਤੁਹਾਡਾ ਕੈਨੇਡਾ ਆਉਣ ਦਾ ਡਿਸੀਜਨ ਕਦੋਂ ਬਣਿਆ ਤੇ ਕਿਸ ਤਰ੍ਹਾਂ ਬਣਿਆ? ਅਰੇਂਜ ਮੈਰਿਜ ਆ ਜੀ। ਓਕੇ। ਇਸੇ ਉਦੋਂ ਤਾਂ ਮੈਂ ਨਵੇਂ 9th ਕਲਾਸ 'ਚ ਸੀਗੀ ਜਦੋਂ ਪੜ੍ਹਦੀ, ਜਦੋਂ ਮੇਰੀ ਇੰਗੇਜਮੈਂਟ ਹੋ ਗਈ ਆ। 9th ਕਲਾਸ? ਹਾਂਜੀ। ਓਕੇ। ਤੇ ਮੈਂ ਜਦੋਂ 10ਵੀਂ ਤੋਂ ਬਾਅਦ ਫਿਰ ਮੈਂ ਆ ਗਈ ਹਾਂ ਇੱਧਰ। ਇਹਨਾਂ ਸਪਾਂਸਰ ਕੀਤਾ ਸੀ ਮੈਨੂੰ ਮੇਰੇ ਹਸਬੈਂਡ ਨੇ। ਓਕੇ। ਤੇ ਫਿਰ ਬਾਅਦ ਵਿੱਚ 6 ਮਹੀਨਿਆਂ 'ਚ ਆ ਗਈ ਸੀ ਇੱਥੇ। ਓਕੇ, ਠੀਕ ਹੈ ਜੀ। ਤੇ ਤੁਸੀਂ ਕੈਨੇਡਾ ਲਈ ਕਿਸ ਤਰ੍ਹਾਂ ਆਏ? ਜਿੱਦਾਂ ਬਾਈ 에ਅਰ ਆਏ, ਬਾਈ ਸੀ ਆਏ, ਜਾਂ By air। ਬਾਈ 에ਅਰ? ਹਾਂਜੀ। ਦਿੱਲੀ ਤੋਂ ਹੀ ਫਲਾਈਟ ਫੜ ਕੇ? ਦਿੱਲੀ ਤੋਂ ਫਲਾਈਟ, ਫਿਰ ਜਾਪਾਨ ਠਹਿਰੇ ਓਵਰਨਾਈਟ। ਓਕੇ। ਤੇ ਫਲਾਈਟ ਉੱਥੋਂ ਚੇਂਜ ਹੋਈ, ਫਿਰ ਸਿੱਧੇ ਵੈਨਕੂਵਰ। ਠੀਕ ਹੈ। ਤੇ ਤੁਹਾਡਾ ਸਟੇਟਸ ਐਜ਼ ਅ ਵਿਜ਼ਿਟਰ ਸੀਗਾ ਜਦੋਂ ਫਸਟ ਟਾਈਮ ਤੁਸੀਂ? ਨਹੀਂ ਸੀ, ਮੈਰਿਜ ਬੇਸ ਤੇ ਆਈ ਸੀ, ਪੱਕੇ ਆਈ ਸੀ। ਓਕੇ ਓਕੇ, ਹਾਂਜੀ। ਠੀਕ ਹੈ ਜੀ। ਤੇ ਵੈਨਕੂਵਰ ਵਾਸ ਦ ਫਰਸਟ ਪੋਰਟ ਆਫ ਐਂਟਰੀ? ਜੀ। ਓਕੇ, ਠੀਕ ਹੈ ਜੀ। ਤੇ ਫਿਰ ਉਦੋਂ ਬਾਅਦ ਤੁਹਾਡੀ ਲਾਈਫ ਕਿੱਦਾਂ ਸੀਗੀ ਰਹੀ? ਤੁਸੀਂ ਕੀ ਕੀਤਾ? ਲਾਈਕ ਹਾਊ ਵਾਸ ਦ ਫਰਸਟ 5 ਇਅਰਸ? ਕਿੱਦਾਂ ਸੀਗੇ ਪਹਿਲੇ 5 ਸਾਲ? ਪਹਿਲੇ 5 ਸਾਲ ਥੋੜੇ ਇਦਾਂ ਸੀ ਵੀ ਇੰਗਲਿਸ਼ ਵੀ ਨਹੀਂ ਸੀ ਉਦੋਂ ਇੰਨੀ ਆਉਂਦੀ ਹੈਗੀ, ਸਮਝ ਲਈ ਸੀ। ਬੋਲਣ ਦੀ ਪ੍ਰੋਬਲਮ ਸੀ, ਥੋੜੀ ਥੋੜੀ ਇੰਗਲਿਸ਼ ਸਿੱਖਣ ਲੱਗੇ। ਇਸ ਕਲਾਸ ਤੋਂ ਸ਼ੁਰੂ ਕਰਕੇ ਐਡਵਾਂਸ 'ਚ ਗਏ। ਫਿਰ ਬਾਅਦ 'ਚ ਜਦੋਂ ਬੱਚੇ ਵੱਡੇ ਹੋਏ, ਫਿਰ ਮੈਨੂੰ ਚਾਂਸ ਮਿਲਿਆ 1992 ਦੇ ਵਿੱਚ ਬੈਕ ਟੂ ਸਕੂਲ ਜਾਣ ਦਾ, ਰੈਗੂਲਰ ਸਟੂਡੈਂਟਸ ਦੇ ਨਾਲ। ਤੇ ਫਿਰ ਮੈਂ ਗ੍ਰੈਜੂਏਸ਼ਨ ਕੀਤੀ ਇੱਧਰ। ਓਕੇ। ਹਾਂਜੀ, ਹਾਈ ਸਕੂਲ ਤੋਂ। ਠੀਕ ਹੈ ਜੀ। ਫਿਰ ਉਦੋਂ ਬਾਅਦ ਤੁਸੀਂ ਫਿਰ ਕੰਮ ਵੀ ਕਰਦੇ ਸੀ? ਕੰਮ ਹੈ ਸੋ ਮੈਨੀ ਡਨ ਔਰ ਜੌਬਸ ਲਾਈਕ ਡਿਸ਼ਵਾਸ਼ਰ ਤੋਂ ਲੈ ਕੇ। ਹਾਂਜੀ। ਉਦੋਂ ਡਿਸ਼ਵਾਸ਼ਰ ਤੇ ਵੀ ਕੋਈ ਹਾਇਰ ਨਹੀਂ ਕਰਦਾ ਹੁੰਦਾ ਸੀਗਾ। ਉਹ ਵੀ ਕਨੈਕਸ਼ਨ ਸੀ, ਕੋਈ ਲੇਡੀਜ਼ ਮੈਨੂੰ ਜਾਣਦੀ ਸੀ ਫੈਮਿਲੀ ਫਰੈਂਡ ਚੋਂ ਹੀ। ਤੇ ਇੱਕ ਦੋ ਦਿਨ ਗਈ, ਬਹੁਤ ਹੈਵੀ ਏਡੇ ਏਡੇ ਪਤੀਲੇ ਮਾਂਜੇ, ਭਾਂਡੇ ਧੋਤੇ, 4 ਘੰਟੇ ਕਹਿੰਦੇ ਕਰਕੇ ਫਿਰ ਆ ਜਾਈ। ਹਸਬੈਂਡ ਨਹੀਂ ਸੀ ਚਾਹੁੰਦੇ ਕਿ ਮੈਂ ਇੱਦਾਂ ਦਾ ਕੰਮ ਕਰਾਈ। ਕਹਿੰਦੇ ਸੀ ਜੇ ਤੈਨੂੰ ਪੜ੍ਹਨ ਦਾ ਸ਼ੌਕ ਹੈ। ਮੈਨੂੰ ਸੀਗਾ, ਮੈਂ ਪੜ੍ਹੀ ਨਹੀਂ, ਮੇਰੀ ਮੈਰਿਜ ਜਲਦੀ ਹੋ ਗਈ। ਤੇ ਇਸ ਕਰਕੇ ਫਿਰ ਇਹਨਾਂ ਨੇ ਮੈਨੂੰ ਬੜਾ ਸਪੋਰਟ ਕੀਤਾ ਕਿ ਤੂੰ ਜੋ ਵੀ ਕਰਨਾ ਚਾਹੁੰਦੀ ਹੈ ਤੂੰ ਕਰ ਸਕਦੀ। ਤੁਸੀਂ ਪਹਿਲਾਂ ਤੋਂ ਹੀ ਸੀਗੇ ਕੈਨੇਡਾ ਸੀਗੇ, ਮਤਲਬ ਤੁਹਾਡੇ ਆਉਣ ਤੋਂ ਪਹਿਲਾਂ ਤੋਂ ਹੀ ਸੀਗੇ? ਓਕੇ ਓਕੇ, ਹਾਂਜੀ ਹਾਂਜੀ, ਠੀਕ ਹੈ। ਤੇ ਸਪੈਸੀਫਿਕਲੀ ਜਿੱਦਾਂ ਤੁਹਾਨੂੰ ਕੋਈ ਯਾਦ ਹੈ ਜਿੱਦਾਂ ਲਾਈਕ ਜਿਹੜੇ ਤੁਹਾਡੇ ਪਹਿਲੇ ਕੁਝ ਦਿਨ ਸੀਗੇ ਕੈਨੇਡਾ ਦੇ ਵਿੱਚ, ਤੁਹਾਨੂੰ ਕਿੱਦਾਂ ਫੀਲ ਹੋਇਆ? ਪਹਿਲਾਂ 3 ਹਫ਼ਤੇ 2 ਹਫ਼ਤੇ ਮੈਂ ਰਹੀ ਸੀ ਵੈਨਕੂਵਰ। ਓਕੇ। ਤਾਂ 7-8 ਨੂੰ ਮੈਂ ਦਸੰਬਰ ਨੂੰ ਆਈ ਹਾਂ, 30 ਨੂੰ ਮੈਰਿਜ ਹੋਈ ਆ। ਹਾਂਜੀ। ਤੇ 2 ਹਫ਼ਤੇ ਮੈਂ ਬਰਨ ਵਿੱਚ ਰਹੀ ਹਾਂ ਇਹਨਾਂ ਦੇ ਤਾਈ ਜੀ ਦੇ ਕੋਲ। ਉਹਨਾਂ ਨੇ ਸਾਡਾ ਰਿਸ਼ਤਾ ਕੀਤਾ ਸੀਗਾ। ਓਕੇ। ਤੇ ਬਾਅਦ ਵਿੱਚ ਫਿਰ ਮੈਂ ਮੈਰਿਜ ਤੋਂ ਪਹਿਲਾਂ 1 ਹਫ਼ਤੇ ਇੱਥੇ ਪ੍ਰਿੰਸ ਜੋਰਜ ਆਈ, ਇਹਨਾਂ ਦੀ ਕਜ਼ਨ ਦੇ ਘਰ ਰਹੀ ਹਾਂ। ਠੀਕ ਹੈ। ਇਹਨਾਂ ਦਾ ਘਰ ਵੀ ਨਜ਼ਦੀਕ ਹੀ ਸੀ ਜਿੱਥੇ ਸਾਡੀ ਮੈਰਿਜ ਹੋਈ ਆ। ਓਕੇ। ਤੇ ਉਹ ਬਹੁਤ ਪੁਰਾਣੇ ਸੀਗੇ ਭੈਣ ਜੀ, ਇੱਥੇ ਰਹਿੰਦੇ। ਠੀਕ ਹੈ ਜੀ। ਫਿਰ ਉਹਦੇ ਬਾਅਦ ਤੁਸੀਂ ਪ੍ਰਿੰਸ ਜੋਰਜ ਮੂਵ ਹੋ ਗਏ? ਪ੍ਰਿੰਸ ਜੋਰਜ ਹੀ ਅਸੀਂ ਬਸ ਮੈਂ ਰਹੀ ਇੱਥੇ, ਮੈਰਿਜ ਤੋਂ ਬਾਅਦ ਇੱਥੇ ਰਹੀ। ਹਾਂਜੀ, ਇਹ ਵੀ ਇੱਥੇ ਸੀ ਪਹਿਲਾਂ ਤੋਂ, ਤੇ ਫਿਰ ਮੈਂ ਇੱਥੇ ਰਹੀ। ਓਕੇ ਓਕੇ, ਠੀਕ ਹੈ। ਤੇ ਜਿੱਦਾਂ ਤੁਸੀਂ ਵਰਕ ਲਾਈਫ ਦੇ ਬਾਰੇ ਮੈਨੂੰ ਦੱਸਿਆ ਕਿ ਤੁਸੀਂ ਬਹੁਤ ਟਾਈਪ ਦੀ ਜੌਬਸ ਕੀਤੀਆਂ। ਮੈਂ ਡਿਸ਼ਵਾਸ਼ ਤੋਂ ਲੈ ਕੇ ਜੀ ਕੋਈ ਕੰਮ ਨਹੀਂ ਛੱਡਿਆ। ਹਾਂਜੀ। ਵਿੱਚ ਮਾੜੀ ਮੋਟੀ ਇੰਗਲਿਸ਼ ਵੀ ਸਿੱਖਦੀ ਰਹੀ ਹਾਂ, ਡਿਸ਼ਵਾਸ਼ਰ ਕੀਤਾ, ਨਰਸਰੀਜ਼, ਮੈਂ 28 ਜੌਬਸ ਔਡ ਜੌਬਸ ਕੀਤੀਆਂ ਮੈਂ। ਓਕੇ। ਬਾਅਦ ਗ੍ਰੈਜੂਏਸ਼ਨ ਤੋਂ ਬਾਅਦ ਥੋੜਾ ਜਿਹਾ ਮੈਂ ਕੀਤਾ, ਫਾਸਟ ਫੂਡ ਵੀ ਕੀਤੇ, ਰੈਸਟੋਰੈਂਟ ਵੀ ਕੀਤੇ ਆ। ਕੀ ਹੁੰਦੇ ਆ 7-Elevens ਵੀ। ਹਾਂਜੀ। ਤਾਂ ਫਿਰ ਮੈਂ ਕਾਲ ਸੈਂਟਰ 'ਚ ਵੀ 2 ਤਰ੍ਹਾਂ ਦੇ ਕੀਤੇ ਆ। ਓਕੇ। ਫਿਰ ਕੁਆਲਿਟੀ ਐਸ਼ੋਰੈਂਸ ਵੀ ਕੀਤਾ ਹੈ, ਇੱਕ ਕਾਲ ਸੈਂਟਰ ਇੱਥੇ ਹੁੰਦਾ ਸੀ, ਫਿਰ ਬੰਦ ਹੋ ਗਿਆ ਸੀ। ਓਕੇ। ਫਿਰ ਮੇਰੀ ਲਾਸਟ ਜੌਬ ਹੁਣ ਸੀਗੀ ਰੈਜ਼ੀਡੈਂਸ਼ੀਅਲ ਕੇਅਰ ਵਰਕਰ ਦੀ। ਠੀਕ ਹੈ ਜੀ। ਹਾਂਜੀ, ਠੀਕ ਹੈ। ਤੇ ਥੋੜਾ ਜਿਹਾ ਮੈਨੂੰ ਆਪਣੀ ਕਮਿਊਨਿਟੀ ਲਾਈਫ ਬਾਰੇ ਵੀ ਦੱਸਿਓ, ਜਿੱਦਾਂ ਆਫਟਰ ਵਰਕ ਤੁਸੀਂ ਕਿੱਦਾਂ ਲਾਈਕ ਸੋਸ਼ਲ ਲਾਈਫ ਕਿੱਦਾਂ ਹੁੰਦੀ ਸੀਗੀ? ਕੋਈ ਇਨਸੀਡੈਂਟ ਜਾਂ ਕੋਈ ਇੰਪੋਰਟੈਂਟ ਮੂਮੈਂਟ ਤੁਹਾਨੂੰ ਯਾਦ ਹੈ? ਇੰਪੋਰਟੈਂਟ ਮੂਮੈਂਟਸ ਜਿਹੜੇ ਸਾਡੇ ਪਹਿਲੇ 5-6 ਸਾਲਾਂ ਦੇ ਸੀਗੇ, ਉਦੋਂ ਲੇਡੀਜ਼ ਕੰਮ ਬਹੁਤ ਘੱਟ ਕਰਦੀਆਂ ਸੀ, ਕੰਮ ਮਿਲਦੇ ਵੀ ਨਹੀਂ ਸੀਗੇ। ਲੇਡੀਜ਼ ਜਿਹੜੀ ਇੰਡੀਆ ਤੋਂ ਆਈ ਸੀ, ਜਿਹੜੀ ਆਪਣਾ ਲੇਡੀਜ਼ ਮੇਰੀ ਦੀਆਂ ਆਈਆਂ ਸੀ। ਓਕੇ। ਜਿਹੜੀਆਂ ਲੇਡੀਜ਼ ਸਾਡੇ ਤੋਂ ਪਹਿਲਾਂ ਦੀਆਂ ਆਈਆਂ ਸੀ, ਉਹ ਵੈਨਕੂਵਰ ਜਾ ਕੇ ਫਾਰਮ 'ਚ ਕੰਮ ਕਰਦੀਆਂ ਹੁੰਦੀਆਂ ਸੀ, ਕਿਉਂਕਿ ਸਾਨੂੰ ਚਾਂਸ ਨਹੀਂ ਮਿਲਿਆ। ਮੈਂ ਇੱਥੇ ਕੰਮ ਜਿੱਦਾਂ ਦਾ ਮਿਲਿਆ ਕਰ ਸਕਦੇ ਰਹੇ। ਹਾਂਜੀ। ਜਿਵੇਂ ਇੰਗਲਿਸ਼ ਇੰਪਰੂਵ ਹੁੰਦੀ ਰਹੀ ਤੇ ਕੰਮ ਵੀ ਬੈਟਰ ਹੁੰਦਾ ਗਿਆ। ਤੇ ਉਦੋਂ ਇੱਦਾਂ ਸੀ ਵੀ ਹਰ ਇੱਕ ਵੀਕਐਂਡ ਤੇ ਜੋ ਵੀ ਸਾਡੇ ਹੁਣ ਤਾਂ ਐਕਸਟੈਂਡਡ ਫੈਮਿਲੀ ਹੈ, ਇੱਕ ਫੈਮਿਲੀ ਦੀਆਂ 4-4 5 ਫੈਮਲੀਆਂ, ਕਿ ਬਹੁਤ ਕਮਿਊਨਿਟੀ ਵਧੀ ਹੋਈ ਆ। ਉਦੋਂ ਜਿੰਨੇ ਕੁ ਵੀ ਮੇਰੇ ਖਿਆਲ ਤੁਸੀਂ ਕਹੋ ਵੀ 20-25 ਫੈਮਲੀਜ਼ ਹੁੰਦੀਆਂ ਸੀਗੀਆਂ ਸਾਡੀਆਂ, ਕਲੋਜ਼ ਫੈਮਿਲੀ 5-6 ਸੀਗੇ। ਲਾਈਕ ਫੈਮਿਲੀ ਫਰੈਂਡ ਹੀ ਕਹਿ ਲਓ। ਦੂਰ ਦੇ ਰਸਤੇ ਸੀ ਪਰ ਨਜ਼ਦੀਕ ਬਹੁਤ ਸੀ। ਹਰ ਵੀਕਐਂਡ ਤੇ ਇੱਕ ਦੂਜੇ ਦੇ ਘਰ ਜਾਣਾ, ਕਦੇ ਉਹਨਾਂ ਨੂੰ ਇਨਵਾਈਟ ਕਰਨਾ, ਕਦੇ ਉੱਧਰ ਜਾਣਾ। ਕੋਈ ਫਾਰਮੈਲਿਟੀ ਨਹੀਂ ਸੀ ਹੁੰਦੀ। ਖਾਣਾ ਬਣਿਆ, ਜੇ ਤੁਸੀਂ ਚਾਹ ਦੇ ਟਾਈਮ ਤੇ ਆ ਗਏ ਚਾਹ ਪੀਓ, ਖਾਣ ਦੇ ਟਾਈਮ ਤੇ ਖਾਣਾ ਖਾ ਕੇ ਜਾਓ। ਇਹ ਨਹੀਂ ਸੀ ਹੁੰਦਾ ਕਿ ਸਪੈਸ਼ਲ ਇਨਵੀਟੇਸ਼ਨ ਹੈ ਜਾਂ ਕਿੱਦਾਂ। ਉੱਦਾਂ ਜਦੋਂ ਜਾਣਾ ਕਹਿਣਾ ਜੀ ਅੱਜ ਆ ਜਾਓ ਤੁਸੀਂ ਜ਼ਰੂਰ ਜੀ।
ਹੁਣ ਤਾਂ ਅੱਜ ਕੱਲ੍ਹ ਇੰਨੇ ਬਿਜੀ ਲੋਕੀ ਹੈਗੇ ਆ ਤੇ ਕਿਸੇ ਦਾ ਕੋਈ ਫੋਨ ਤੇ ਗੱਲ ਕਰਨ ਨੂੰ ਵੀ ਟਾਈਮ ਨਹੀਂ। ਹਾਂਜੀ ਵੈਰੀ ਟਰੂ ਅੱਜ ਕੱਲ੍ਹ ਤਾਂ ਬਹੁਤ ਇੰਜੋਏ ਕੀਤੇ ਪਹਿਲੇ ਜਿਹੜੇ 5-7 ਲਾਈਫ ਤੇ ਸੀਗੇ ਪਹਿਲੇ 5-6 ਸਾਲ ਬਹੁਤ ਜ਼ਿਆਦਾ। ਬਾਅਦ ਜੋ ਜਿਵੇਂ ਬਿਜੀ ਹੁੰਦੇ ਗਏ ਅਗਲੇ ਦੀਆਂ ਆਪਣੀਆਂ ਫੈਮਲੀਆਂ ਐਕਸਟੈਂਡਡ ਫੈਮਲੀਆਂ ਹੋ ਗਈਆਂ, ਫਿਰ ਥੋੜਾ ਜਿਹਾ ਸੋਸ਼ਲ ਜਿਹੜੀ ਲਾਈਫ ਸੀਗੀ ਥੋੜਾ ਘਟੀ ਗਈ। ਓਕੇ ਠੀਕ ਹੈ। ਤੇ ਜਿੱਦਾਂ ਤੁਸੀਂ ਕੋਈ ਡਿਸਕ੍ਰਿਮੀਨੇਸ਼ਨ ਜਾਂ ਕੁਝ ਫੇਸ ਕੀਤੀ ਉਹਦੇ ਰਿਗਾਰਡਿੰਗ ਥੋੜਾ ਦੱਸਿਓ। ਬਹੁਤ ਜ਼ਿਆਦਾ ਸੀ। ਸਾਨੂੰ ਇਹੀ ਦੱਸਿਆ ਜਾਂਦਾ ਸੀ ਜਦੋਂ ਭੈਣ ਜੀ ਹੁਣੀ ਪਹਿਲਾਂ ਆਏ ਸੀਗੇ ਕਿ ਜਦੋਂ ਬਾਹਰ ਜਾਣਾ ਸੂਟ ਪਹਿਨ ਕੇ ਨਹੀਂ ਜਾਣਾ, ਵੈਸਟਰਨ ਕੱਪੜੇ ਪਹਿਨੇ ਆ ਪਾਉਣੇ ਆ। ਬਾਹਰ ਅਸੀਂ ਹਮੇਸ਼ਾ ਵੀ ਜਦੋਂ ਵੀ ਕਿਤੇ ਜਾਈਦਾ, ਸਟੋਰ ਵੀ ਜਾਈਦਾ ਸੀ, ਡਾਕਟਰ ਦੇ ਜਾਣਾ, ਬਾਹਰ ਇਵਨ ਵਾਕ ਕਰਨ ਵੀ ਜਾਣਾ ਤੇ ਇਦਾਂ ਦੇ ਕੱਪੜੇ ਪਾ ਕੇ ਜਾਈਦਾ। ਘਰ ਅੰਦਰ ਸੂਟ ਪਾ ਲਈਦੇ ਸੀਗੇ, ਗੁਰਦੁਆਰੇ ਸੂਟ ਪਾ ਕੇ ਜਾਣਾ। ਹਾਂਜੀ ਅਦਰ ਦਿਨ ਦਾ ਤਾਂ ਇਦਾਂ ਦੇ ਕੱਪੜੇ ਪਾਈਦੇ ਸੀਗੇ। ਓਕੇ ਜੀ। ਤੇ ਇੱਕ ਵਾਰ ਮੈਨੂੰ ਯਾਦ ਆ ਕਿ ਬੱਚਾ ਮੇਰਾ 3-4 ਸਾਲ ਦਾ ਹੋਣਾ ਸੀ, ਵਾਕ ਕਰ ਰਹੇ ਸੀਗੇ। ਹਾਂਜੀ ਤੇ ਇੱਥੇ ਪ੍ਰਿੰਸ ਜਾਰਜ ਓਕੇ ਤਾਂ ਕੋਲ ਦੀ ਲੇਡੀਜ਼ ਲੰਗੀ ਗੋਰੀ ਸੀ ਨੇਟਿਵ, ਤਾਂ ਨਾਲ ਉਹਦੇ ਮੇਰੇ ਕੋਲ 4-5 ਸਾਲ ਦੀ ਬੱਚੀ ਹੋਣੀ ਆ। ਜਦੋਂ ਅਸੀਂ ਵਾਕਿੰਗ ਬਾਏ ਸ਼ੀ ਗੋਜ਼ ਹਿੰਦੂ, ਮੈਂ ਕਿਹਾ ਅਸੀਂ ਹਿੰਦੂ ਨਹੀਂ ਵੀਰ ਸਿੱਖ। ਉਹਦੀ ਮਾਂ ਨੇ ਉਹਨੂੰ ਕੁਝ ਨਹੀਂ ਟੋਕਿਆ ਵੀ ਇਦਾਂ ਨਹੀਂ ਕਹਿਣਾ, ਕਿਉਂਕਿ ਇਦਾਂ ਦੀਆਂ ਗੱਲਾਂ ਘਰ 'ਚ ਹੁੰਦੀਆਂ ਸੀਗੀਆਂ। ਬਹੁਤ ਡਿਸਕ੍ਰਿਮੀਨੇਸ਼ਨ ਕੀ ਸਾਲ ਸੀਗਾ ਤੁਹਾਨੂੰ ਯਾਦ ਹੈ? ਲਾਈਕ ਕੀ ਟਾਈਮ ਪੀਰੀਅਡ ਸੀਗਾ ਉਸ ਟਾਈਮ ਤੇ? ਟਾਈਮ ਪੀਰੀਅਡ ਇਨ ਦੀ ਆਫਟਰਨੂਨ 70 ਆਈ ਮੀਨ ਟੂ ਸੇ ਲਾਈਕ ਈਅਰ ਵਾਈਜ਼ ਕੀ ਸੀਗਾ? 1970s 80s? ਹਾਂ ਨੋ ਆਈ ਕੇਮ ਇਨ 1978 82 ਦੀ ਗੱਲ ਹੋਣੀ। ਓਕੇ 80s ਦੀ 80 ਉਸ ਤੋਂ ਬਾਅਦ ਤਾਂ ਹੌਲੀ ਡਿਸਕ੍ਰਿਮੀਨੇਸ਼ਨ ਘਟੀ ਗਈ ਜਿੱਦਾਂ ਹਨਾ, ਪਰ ਪਹਿਲਾਂ ਸੀਗੀ। ਓਕੇ ਯਾ ਲੇਡੀਜ਼ ਆਪਣੀਆਂ ਵੀ ਇਨਵੋਲਵਡ ਸੀ। ਨਾ ਤਾਈ ਜੀ ਕਿੰਨੇ ਸਿਆਣੇ ਸੀ, ਉਹ ਵੀ ਜਦੋਂ ਬਾਹਰ ਜਾਂਦੇ ਸੀ ਟਰੈਵਲ ਕਰਦੇ ਸੀ ਪੈਂਟ ਸੂਟ ਪਾ ਕੇ ਜਾਂਦੀ ਸੀ, ਕਿਉਂਕਿ ਇੰਨੇ ਗੋਰੇ ਜ਼ਿਆਦਾ ਫਰਕ ਕਰਦੇ ਹੁੰਦੇ ਸੀ। ਠੀਕ ਹੈ। ਸੋ ਕੁਝ ਹੋਰ ਤੁਸੀਂ ਇਹਦੇ ਰਿਗਾਰਡਿੰਗ ਸ਼ੇਅਰ ਕਰਨਾ ਚਾਹੁੰਦੇ? ਕੁਝ ਤੁਹਾਨੂੰ ਜੇ ਕੁਝ ਯਾਦ ਆਏ, ਕੋਈ ਇੰਪੋਰਟੈਂਟ ਮੂਮੈਂਟ ਇਨ ਯੋਰ ਲਾਈਫ, ਜਾਂ ਕੋਈ ਜਿੱਦਾਂ ਤੁਸੀਂ ਚੈਲੰਜਸ ਤਾਂ ਮੈਨੂੰ ਦੱਸੇ, ਬਟ ਕੋਈ ਹੋਰ ਚੀਜ਼ ਜਿਹਨੇ ਹੈਲਪ ਕੀਤੀ ਤੁਹਾਨੂੰ ਇੱਥੇ ਸੈਟਲ ਹੋਣ ਲਈ ਵਧੀਆ ਜਾਂ ਅਸਿਮਿਲੇਟ ਹੋਣ ਲਈ ਸੋਸਾਇਟੀ ਦੇ ਵਿੱਚ? ਉਹ ਤਾਂ ਆਪਣੇ ਆਪ ਹੀ ਤੁਸੀਂ ਕਰ ਸਕਦੇ ਆ, ਜਦੋਂ ਤੁਹਾਡੇ ਕੋਈ ਫੈਮਿਲੀ ਫਰੈਂਡ ਹੁੰਦਾ ਹੈ ਜਾਂ ਕਿੱਦਾਂ ਵੀ, ਬਹੁਤ ਕੋਈ ਤੁਹਾਨੂੰ ਇੰਨਾ ਨਹੀਂ ਹੈਲਪ ਕਰਦਾ ਹੈਗਾ। ਆਪ ਹੀ ਤੁਸੀਂ ਕੰਮ ਲੱਭਣੇ ਹੁੰਦੇ ਆ, ਆਪ ਹੀ ਤੁਸੀਂ ਆਪਣੀ ਇੰਪਰੂਵਮੈਂਟ ਕਰਨੀ ਹੁੰਦੀ ਆ ਨਾ ਹਰ ਜਗ੍ਹਾ ਤੇ। ਤੇ ਗੋਰੇ ਕੰਮ ਤੇ ਵੀ ਡਿਸਕ੍ਰਿਮੀਨੇਸ਼ਨ ਕਰਦੇ ਸੀ। ਓਕੇ ਕਰਦੇ ਸੀ, ਇੰਨਾ ਨਹੀਂ ਸੀ ਤਾਂ ਅੱਜ ਕੱਲ੍ਹ ਤੁਸੀਂ ਆਉਂਦੇ ਆ, ਤੁਹਾਨੂੰ ਚਲੋ ਇੰਗਲਿਸ਼ ਵੀ ਆਉਂਦੀ, ਚਲੋ ਸਾਨੂੰ ਇੰਗਲਿਸ਼ ਵੀ ਉਦੋਂ ਘੱਟ ਆਉਂਦੀ ਸੀ, ਪਰ ਫਿਰ ਵੀ ਉਹਦੇ ਇੱਦਾਂ ਹੁੰਦਾ ਸੀਗਾ ਕਿ ਕੰਮ ਨਹੀਂ ਸੀ ਮਿਲਦੇ। ਆਪਣੇ ਇੱਥੇ ਦੇ ਬੱਚੇ ਜਿਹੜੇ ਬੋਰਨ ਸੀ ਨਾ, ਕਿ ਡੈਰੀ ਕੁਈਨ ਜਿਹੜੇ ਫਾਸਟ ਫੂਡ ਆ ਉਹਨਾਂ ਲਈ ਵੀ ਇੰਨਾ ਚੈਲੰਜਿੰਗ ਸੀਗਾ ਕਿ ਨਹੀਂ ਸੀ ਰੱਖਦੇ ਕੰਮ ਤੇ ਛੇਤੀ। ਹੁਣ ਦੇਖ ਲਓ ਆਪਣੇ ਬੱਚੇ ਬਹੁਤ ਉੱਪਰ ਤੱਕ ਪਹੁੰਚੇ ਹੋਏ ਆ। ਹਾਂਜੀ ਹੁਣ ਤਾਂ ਜਿਹੜੇ ਮੈਕਡੋਨਲਡ ਵਗੈਰਾ 'ਚ ਕੰਮ ਕਰਦੇ ਸਾਡੇ ਅੱਗੇ ਨਹੀਂ ਸੀ ਚਾਂਸ ਮਿਲਦਾ ਉਦੋਂ, ਪਰ ਮੈਂ ਬਾਅਦ 'ਚ ਕੀਤਾ ਥੋੜ੍ਹੇ ਸਾਲ ਬਾਅਦ, ਤਾਂ ਬਰਗਰ ਕਿੰਗ ਵੀ ਕੀਤਾ ਮੈਂ, ਦੂਸਰਾ ਸਾਰਿਆਂ 'ਚ ਇੰਟਰਵਲ 'ਚ ਵੀ ਕੀਤਾ ਹੈਗਾ। ਸੱਚ ਹਾਂ, ਇਹ ਇੰਟਰਵਲ ਵਿੱਚ ਮੇਰੇ ਨਾਲ ਹੋਇਆ ਸੀ ਇਨਸੀਡੈਂਟ। ਇੱਦਾਂ ਹੋਇਆ ਕਿ ਮੈਂ ਕੰਮ ਕਰਦੀ ਸੀ ਤਾਂ ਮੈਨੂੰ ਮੇਰੇ ਜਿਹੜੇ ਬੌਸ ਸੀ ਬਹੁਤ ਪਸੰਦ ਕਰਦੇ ਸੀਗੇ। ਠੀਕ ਹੈ ਜੀ। ਤਾਂ ਵੀ ਹਾਰਡ ਵਰਕ ਕਰਿਆ ਤੂੰ ਜਾਂ ਕਿੱਦਾਂ ਵੀ ਸਾਰਾ ਵੀ ਪੰਕਚੁਅਲ ਬੜੀ ਆ। ਉਹ ਗੋਰੇ ਸੀਗੇ? ਗੋਰੇ ਸੀ, ਗੋਰਿਆਂ ਦਾ ਇੰਟਰਵਿਊ ਦੀ ਗੱਲ ਹੈ। ਠੀਕ ਹੈ ਜੀ। ਮੈਂ ਛੁੱਟੀਆਂ ਤੇ ਗਈ ਤਾਂ ਜਿੱਦਾਂ ਮੈਨੂੰ ਜਿੱਦਾਂ ਵੀ ਮੇਰਾ ਸਕੈਜੂਲ ਹੁੰਦਾ ਸੀ ਮੇਰੇ ਹਿਸਾਬ ਨਾਲ ਦੇ ਦਿੰਦੇ ਸੀ। ਅਰਲੀ ਸ਼ਿਫਟ 6 ਤੋਂ 1 ਵਜੇ ਤੱਕ। ਉਹ ਸਟਾਫ ਜਿਹੜੇ ਹੋਰ ਮੈਂਬਰ ਹੁੰਦੇ ਉਹ ਤਾਂ ਮਤਲਬ ਜੈਲਸ ਕਰਨ ਲੱਗ ਗਿਆ ਕਿ ਇਹਨੂੰ ਮਤਲਬ ਇੱਦਾਂ ਦਿੰਦੇ ਪੱਕੀ ਸ਼ਿਫਟ ਦਿੰਦੇ, ਸਾਡੀ ਚੇਂਜ ਹੁੰਦੀ ਰਹਿੰਦੀ, ਕਿਉਂਕਿ ਮੇਰੀ ਤੇ ਕੋਈ ਫਾਲਟ ਨਹੀਂ ਸੀਗੀ। ਮੈਂ ਛੁੱਟੀਆਂ ਗਈ ਆਪਣੀ ਭਾਂਜੀ ਦੇ ਵਿਆਹ ਤੇ, ਜਦੋਂ ਵਾਪਸ ਆਈ ਤਾਂ ਮੇਰਾ ਸਕੈਜੂਲ ਚੇਂਜ ਕਰਨ ਲੱਗ ਪਿਆ। ਤੇ ਮੈਂ ਜਦੋਂ ਪੁੱਛਿਆ ਤੇ ਮੈਨੂੰ ਕੋਈ ਰੀਜ਼ਨ ਨਹੀਂ ਦਿੱਤਾ ਉਹਨਾਂ ਨੇ, ਤੇ ਮੈਨੂੰ ਸੁਪਰਵਾਈਜ਼ਰ ਕਹਿੰਦੀ ਵੀ ਹੈਵ ਟੂ ਲੈਟ ਯੂ ਗੋ। ਅੱਛਾ। ਤੇ ਮੈਨੂੰ ਸਮਝ ਨਹੀਂ ਲੱਗੀ ਕਿ ਮੈਨੂੰ ਇਦਾਂ ਹਰਟ ਹੋਈ ਕਿ ਮੈਨੂੰ ਪਤਾ ਹੋਣਾ ਚਾਹੀਦਾ ਕਿ ਮੈਨੂੰ। ਤੇ ਇਹ ਉਹੀ ਸੁਪਰਵਾਈਜ਼ਰ ਜਿਹੜੀ ਤੁਹਾਨੂੰ ਲਾਈਕ ਪਸੰਦ ਕਰਦੇ ਸੀ ਕਿ ਚੇਂਜ ਹੋ ਗਏ ਸੀਗੇ? ਨਹੀਂ ਉਹ ਸੁਪਰਵਾਈਜ਼ਰ ਹੋਈ ਸੀ, ਓਨਰ ਵੀ ਹੋਈ ਸੀ। ਹਾਂਜੀ, ਪਰ ਜਿਹੜੀਆਂ ਮੇਰੇ ਕੋਵਰਕਰ ਸੀ ਜਿਨ੍ਹਾਂ ਨੂੰ ਮੈਂ ਆਪ ਟ੍ਰੇਨ ਕੀਤਾ ਸੀ ਕੰਮ ਤੇ, ਉਹੀ ਮੇਰੇ ਨਾਲ ਜੈਲਸ ਕਰਨ ਲੱਗ ਗਈਆਂ। ਕਿਉਂਕਿ ਉਹ ਗੋਰਿਆਂ ਦੀ ਹੈਗੀ ਉਹ ਆਦਤ ਹੁੰਦੀ ਆ ਵੀ ਕੰਮ ਗੱਲਾਂ ਨੂੰ ਜ਼ਿਆਦਾ ਕਰਨੀਆਂ। ਹੁਣ ਜੇ ਵੀ ਇੱਥੇ ਐਕਸਟਰਾ ਫੂਡ ਸਟੋਰ ਹੁੰਦਾ ਸੀ ਉੱਥੇ ਨਾਲ ਹੀ, ਜਿੱਦਾਂ ਮਤਲਬ ਫੂਡ ਕੋਰਟ ਦੇ ਲਾਗੇ। ਹਾਂਜੀ। ਜਦੋਂ ਵੀ ਉਹਨਾਂ ਨੇ ਮੈਨੇਜਰ ਨੇ ਮੈਨੂੰ ਦੇਖਣਾ ਨਾ ਕੰਮ ਕਰਕੇ, ਕਹਿਣਾ ਹੂ ਯੂਰ ਬੌਸ। ਮੈਂ ਉਹਨਾਂ ਨਾਲ ਗੱਲ ਕਰਨਾ ਮੰਗਦਾ ਯੂ ਡਿਜ਼ਰਵ ਟੂ ਹੈਵ ਅ ਰੇਸ। ਤੇਰੇ ਪੈਸੇ ਵਧਾਉਣੇ ਚਾਹੀਦੇ, ਤੂੰ ਇੰਨਾ ਹਾਰਡ ਵਰਕ ਕਰਦੀ ਆ ਵੀ ਕਿੰਨਾ ਤੇਰੀ ਕਸਟਮਰ ਜਿਹੜੀ ਸਰਵਿਸ ਆ ਬਹੁਤ ਗੁੱਡ ਆ, ਹਨਾ। ਤੇ ਜਦੋਂ ਮੈਨੂੰ ਇੱਦਾਂ ਕਿਹਾ ਮੈਂ ਆ ਗਈ, ਮੈਂ ਬੜਾ ਹਰਟ ਹੋਈ। ਮੈਨੂੰ ਕਈ ਨੇ ਜਿੱਦਾਂ ਕਹਿੰਦੀ ਇੱਦਾਂ ਕਈ ਵਾਰੀ ਜਿੱਦਾਂ ਮੈਨੂੰ ਕੋਈ ਸੋਲਿਡ ਰੀਜ਼ਨ ਨਹੀਂ ਦਿੱਤਾ ਮੈਨੂੰ, ਹਨਾ ਇੱਦਾਂ ਕਹਿਣ ਦਾ।
ਫਿਰ ਮੈਨੂੰ ਆਇਆ ਕਿ ਮੈਂ ਜਦੋਂ ਤੁਹਾਡਾ ਕੋਈ ਕਸੂਰ ਨਹੀਂ ਹੁੰਦਾ ਤੁਹਾਨੂੰ ਹਰਟ ਬਹੁਤ ਹੁੰਦਾ। ਫਿਰ ਮੈਂ ਮਤਲਬ ਕੇਸ ਜਿੱਤਿਆ। ਓਕੇ। ਫਿਰ ਮੈਂ ਆਪ ਗਈ ਪੁੱਛ ਕੇ ਵੀ ਕਿੱਥੇ ਮੈਂ ਕੰਪਲੇਂਟ ਕਰਾਂ ਜਿਹਨਾਂ ਦੇ ਅਨਪਲਾਇਮੈਂਟ ਸਟੈਂਡਰਡ ਵਾਲਿਆਂ ਦੇ। ਹਾਂਜੀ ਹਾਂਜੀ ਹਾਂਜੀ। ਫਿਰ ਉਹਨਾਂ ਨੂੰ 2 ਵੀਕ ਮੈਨੂੰ ਪੇ ਦੇਣੀ ਪਈ ਤੇ ਨਾਲੇ ਅਪੋਲੋਜੀ ਕੀਤੀ ਮੈਂ। ਓਕੇ। ਜਾਂ ਇਹ ਇਨਸੀਡੈਂਟ ਮੇਰੀ ਲਾਈਫ ਵਿੱਚ ਮੈਨੂੰ ਟੋਟਲੀ ਫੋਰਗੋਟ ਸੀ। ਜਦੋਂ ਤੋਂ ਪ੍ਰੋਡਕਟ ਕੀਤਾ ਮੈਨੂੰ ਹੁਣ ਯਾਦ ਹੀ ਨਹੀਂ ਵੀ ਸੀ ਕੁਝ ਹੋਇਆ। ਹਾਂਜੀ ਹਾਂਜੀ ਜੀ ਆ ਤੇ ਬਾਅਦ ਵਿੱਚ ਤਾਂ ਇਦਾਂ ਨਹੀਂ ਕਦੀ ਹੋਇਆ। ਵੈਰੀ ਨਾਈਸ ਸੀ। ਸੋ ਗੁੱਡ, ਇਹ ਵਧੀਆ ਸੀਗਾ ਕਿ ਤੁਸੀਂ ਯੂ ਫੌਟ ਫॉर ਇਟ। ਹਾਂਜੀ ਆਈ ਫੌਟ ਫॉर ਇਟ। ਤੇ ਇੱਕ ਹੋਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜਿਹੜੇ ਇੱਥੇ ਦੇ ਐਬੋਰੀਜਨਲਸ ਨੇ, ਫਰਸਟ ਨੇਸ਼ਨ ਪੀਪਲ ਨੇ, ਉਹਨਾਂ ਦੇ ਤਾਂ ਤੇ ਪੰਜਾਬੀ ਕਮਿਊਨਿਟੀ ਦਾ ਕਿਦਾਂ ਰਿਹਾ ਰਿਲੇਸ਼ਨ? ਇਟ ਡਿਪੈਂਡਸ ਵੀ ਕਿੱਦਾਂ ਦੇ ਬੰਦੇ ਨਾਲ ਤੁਹਾਨੂੰ ਬੰਦ ਕੋਈ ਜ਼ਿਆਦਾ ਫਰਕ ਨਹੀਂ। ਇਦਾਂ ਨਹੀਂ ਵੀ ਨੇਟਿਵ ਵੀ ਤੁਹਾਡੇ ਨਾਲ ਇਦਾਂ ਕਰਦੇ ਹੈਗੇ। ਹਾਂਜੀ ਲਾਈਕ ਤੁਹਾਡੇ ਕੋਈ ਪਰਸਨਲ ਐਕਸਪੀਰੀਅੰਸ ਤੁਹਾਡਾ ਉਹਨਾਂ ਦੇ ਨਾਲ ਕੁਝ ਰਿਹਾ, ਪੋਜ਼ਿਟਿਵ, ਨੈਗੇਟਿਵ ਜਾਂ ਨਿਊਟਰਲ? ਜਾਂ ਮੇਰੇ ਨੇਬਰਸ ਹੁੰਦੇ ਸੀ, ਪੁਰਤਗੀ ਵੀ ਹੈਗੇ ਸੀ, ਗੋਰੇ ਵੀ ਸੀਗੇ। ਓਕੇ। ਨੇਟਿਵ ਸੀਗੇ, ਜਿੱਦਾਂ ਉਹ ਹਸਬੈਂਡ ਵਾਈਫ ਗੋਰਾ ਸੀ ਤਾਂ ਵਾਈਫ ਜਿਹੜੀ ਸੀ ਨੇਟਿਵ ਸੀਗੀ ਓਰੀਜਨਲ। ਓਕੇ। ਉਹਨਾਂ ਦੇ ਨਾ ਮਤਲਬ ਸਾਡੇ ਰਿਲੇਸ਼ਨ ਇੰਨੇ ਗੁੱਡ ਰਹਿ ਕੇ ਉਹਨਾਂ ਦਾ ਬੇਟਾ ਇਹਨਾਂ ਨੂੰ ਵੀ ਥੋੜਾ ਵੱਡਾ ਸੀ, 2-3 ਸਾਲ। ਓਕੇ। ਸਾਨੂੰ ਇਦਾਂ ਸੀ ਜਿੱਦਾਂ ਫੈਮਿਲੀ ਮੈਂਬਰ ਹੁੰਦੇ। ਅਸੀਂ ਉੱਥੇ 33 ਇਅਰਸ ਰਹੇ ਆ ਸੇਮ ਨੇਬਰਹੁੱਡ 'ਚ। ਓਕੇ। ਤੇ ਦੇਖ ਲਓ ਵੀ ਬੜੇ ਵਧੀਆ ਰਿਲੇਸ਼ਨ ਰਹੇ। ਵੈਰੀ ਨਾਈਸ। ਤੇ ਲਾਈਕ ਤੁਸੀਂ ਫਿਰ ਇੰਡੀਆ ਜਾਂਦੇ ਰਹਿੰਦੇ ਸੀਗੇ ਇੱਥੋਂ ਜਦੋਂ? ਨਹੀਂ, ਮੈਂ ਪਹਿਲਾਂ 7 ਸਾਲ ਬਾਅਦ ਗਈ ਆ, ਫਿਰ 10 ਸਾਲ ਬਾਅਦ ਗਈ। ਮੈਂ 4 ਵਾਰੀ ਗਈ ਆ ਸਰ। ਇਹ ਸਿਰਫ ਮੇਰੇ ਖੱਦੂ ਵਾਰੀ ਗਏ ਆ। ਓਕੇ। ਬਿਕਾਜ਼ ਫਿਰ ਬਾਕੀ ਤੁਹਾਡੀ ਫੈਮਿਲੀ ਵੀ ਇੱਥੇ ਹੋ ਗਈ ਸੀਗੀ ਮੂਵ? ਨਹੀਂ, ਮੇਰਾ ਕੋਈ ਨਹੀਂ ਸੀ ਜਦੋਂ ਮੈਂ ਆਈ ਆ। ਮੇਰੇ ਕਜ਼ਨ ਸੀਗੇ, ਮੇਰੇ ਡੈਡੀ ਦੀ ਕਜ਼ਨ ਦਾ ਬੇਟਾ ਸੀਗਾ। ਓਕੇ। ਜਦੋਂ ਮੇਰੀ ਮੈਰਿਜ ਹੋਈ ਮੇਰੀ ਨਹੀਂ ਉਹ ਤੋਂ ਬਾਅਦ ਇਵੈਂਚੁਅਲੀ ਮੈਂ 88 ਚ ਮੈਂ ਆਪਣੀ ਭਤੀਜੀ ਨੂੰ ਅਡਾਪਟ ਕੀਤਾ ਸੀ, ਉਹ ਆਈ ਮੇਰੇ ਕੋਲ ਪਹਿਲਾਂ। ਓਕੇ ਓਕੇ। ਬਾਅਦ ਵਿੱਚ ਮੇਰੀ ਸਿਸਟਰ ਹੁਣ 10-12 ਸਾਲ ਤੋਂ ਉਹ ਵੀ ਆਈ ਆ, ਫਿਰ ਭਾਂਜੀ ਆਈ, ਹੌਲੀ ਹੌਲੀ ਆਈ ਆ। ਕਿਉਂਕਿ ਇਹਨਾਂ ਦੇ ਸਾਰੇ ਜਿੱਦਾਂ ਮਾਸੀ ਮਾਸੜ ਜੀ ਵੀ ਇੱਥੇ ਸੀਗੇ। ਇਹਨਾਂ ਦੀ ਤਾਈ ਦੀਆਂ 5 ਲੜਕੀਆਂ, ਤਾਇਆ ਜੀ ਦਾ ਬੇਟਾ, ਤਾਇਆ ਤਾਈ। ਜਿਹੜੀ ਸਾਨੂੰ ਪਹਿਲਾਂ ਤੋਂ ਸਾਡੇ ਪਹਿਲੇ ਮੈਂਬਰ ਆਏ ਇਹਨਾਂ ਵੱਲੋਂ, ਉਹ ਸਤਵਿੰਦਰ ਦੇ ਮਾਤਾ ਜੀ। ਓਕੇ। ਪਰਮਜੀਤ ਦੇ ਮੰਮੀ। ਓਕੇ। ਉਹ ਇਹਨਾਂ ਦੇ ਕਜ਼ਨ ਨੇ। ਓਕੇ ਓਕੇ। ਪਹਿਲੇ ਕਜ਼ਨ ਨੇ। ਉਹਦੀ ਪਹਿਲਾਂ ਸਹੁਰਿਆਂ ਦੀ ਫੈਮਿਲੀ ਪਹਿਲੇ ਆਈ ਸੀ, ਫਿਰ ਇਹਨਾਂ ਦੀ ਫੈਮਿਲੀ ਵੱਲੋਂ ਉਹ ਆਈ ਆ। ਉਹਦਾ ਕਰਕੇ ਅਸੀਂ 1000 ਜੀ ਇੱਥੇ ਬੈਠੇ ਆ। ਓਕੇ। ਅਸੀਂ ਬਹੁਤ ਗ੍ਰੇਟਫੁਲ ਆ ਉਸ ਫੈਮਿਲੀ ਦੇ ਕਿ ਜਦੋਂ ਵੀ ਮੇਰਾ ਕੋਈ ਵੀ ਰਸਤੇ ਸਾਡੇ ਸੀ ਵੀ ਤਾਂ ਕਿਸੇ ਨੂੰ ਬੁਲਾਉਂਦੇ ਆ ਨਾ, ਅਸੀਂ ਇਹ ਉਹਨਾਂ ਨੂੰ ਰਿਲੀਜ਼ ਕਰਾਉਂਦੇ ਕਿ ਵੀ ਇਹਨਾਂ ਕਰਕੇ ਅਸੀਂ ਬੈਠੇ ਤੇ ਇਹਨਾਂ ਕਰਕੇ ਹੀ ਤੁਸੀਂ ਇੱਥੇ ਪਹੁੰਚੇ ਹੈਗੇ ਆ। ਵੈਰੀ ਨਾਈਸ ਜੀ। ਹਾਂਜੀ। ਠੀਕ ਹੈ। ਤੇ ਤੁਹਾਡੇ ਕੋਲ ਕੋਈ ਪੁਰਾਣੀ ਤਸਵੀਰਾਂ, ਆਰਟੀਫੈਕਟਸ, ਡਾਕੂਮੈਂਟਸ ਕੁਝ ਹੈਗੇ ਜਿਹੜਾ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਸਾਡੇ ਨਾਲ? ਮੇਰੇ ਖਿਆਲ ਵੈਡਿੰਗ ਇਨਵੀਟੇਸ਼ਨ ਕਾਰਡ ਹੈਗਾ। ਓਕੇ। ਵੈਰੀ ਨਾਈਸ। ਉਹ ਮੈਂ ਫਿਰ ਤੁਹਾਡੇ ਕੋਲੋਂ ਬਾਅਦ ਚ ਲੈਂਦਾ। ਅੱਛਾ ਠੀਕ ਹੈ। ਬਟ ਥੈਂਕ ਯੂ ਸੋ ਮਚ ਜੀ, ਤੁਸੀਂ ਟਾਈਮ ਕੱਢਿਆ ਤੇ ਆਪਣੀ ਸਟੋਰੀ ਸ਼ੇਅਰ ਕੀਤੀ। ਹਾਂਜੀ, ਥੈਂਕ ਯੂ ਸੋ ਮਚ।